तुसी सुन रहे हो चावला न्यूज नेटवर्क टोरंटो CNN टोरंटो। मेरा मिंटू जी हाजिर नहीं, उस तो पहला कि मेरा नाल गलबात करा, नंबर स्टूडियो दा 9058131320। मिंटू जी वेलकम, स्वागत, गुड मॉर्निंग जी। शुक्रिया जी, सारे नु सत श्री अकाल जी, गुड मॉर्निंग जी। दोस्तों एक मैं फोटो दिखाउणी चाहुंदा, फोटो असी कोविड दे काल दे विच पहला भी वेखियां दिखाइयां, दिल नूं धूप पाउण वालियां ने, बहुत मन दुखी हुंदा, दिखाउणियां नहीं चाहुंदे, परंतु किते ना किते साडा दिल पसीज जांदा है। ऐ इसने ये जयपुर की तस्वीर है, जयपुर दे विच करोना दे नाल इसने इनू धर्मपत्नी बनाया सीगा, जिस तरीके दे नाल अपने रीति रिवाजां दे नाल, ते अग्नि देवते दे सामने हाँ जी लावा फेरे लैके इसकी धर्मपत्नी की डैथ हो गई है जयपुर दे विच, ते इनू दाह संस्कार करन वास्ते जगह नहीं मिल रही, सैकल ते अपनी धर्मपत्नी नू जिन्हें कितने जिंदगी दे सोहने पाले दिन बतीत किए ने यह लैके घूम रहा है, ते इंसानियत किन्नी शर्मशार ते किन्नी मर चुकी है, सैकल ते करोना पीड़ित पत्नी की लाश लैके घूम रहा है, कोई दाह संस्कार कर नहीं दे रहा। इस युग दे विच आ भी चीज़ां सानू देखणियां पै रही ने, असी सुनिया देखिया तो नहीं, परंतु बजुर्गों के कोलों के इहो जिहियां गल्लां आउंदियां सन कि इस तरीके दे नाल लोकां नू साड़िया जांदा सी, पर आ अथरू नहीं कढ़न किरन किरन वाली गल सुणदे आ पढ़दे आ, इत्थों तक दे हालात बन चुके ने, ते जिहदे उल्ट इत्थे इत्थे देखिए तां इत्थे असी करोना पीड़ित साडा मेरे सत्कारयोग सहुरा साहब पिता जी गए ने फिनल होम में, पूछा की रीति रिवाज ने, की कहिंदा कानून, कहिंदा जी कानून कहिंदा कि ये तुहाडे वर्गा ही है, तुसीं कपड़े पवा सकदे हो, नवा सकदे हो, धोआ सकदे, चलो नवा धोण की तो रस्म तुहानूं पता कि उन्होंने पहला की हुंदी, असी सिर्फ एक गिला कपड़ा बॉडी के उत्ते फेरदे हां ते अपने रीति रिवाज करदे हां, कपड़े पाउंदे हां, किन्ना फर्क है यार, साडा उत्थों दा मीडिया किन्ना गरकिया होया कि अजे तक असी ये नहीं दस चुके कि बंदा मुरदे या मुरदे दे विचों इहो जी कोई चीज़ नहीं है। खैर हो सकता कई थे असी कैमिकल्स बॉडी नू लगे होंदे ने, इस करके सानू जिहड़ा है ये गल्लां करन दा मौका मिलिया, उत्थे बॉडी नू कैमिकल जिहड़े लोड़ींदे चाहीदे हुंदे होण, स्प्रे जिहड़ी हुंदी हो ना होई होवे, लोकां च डर भी होवे। मिंटू जी महाराष्ट्र हॉस्पिटल दे विच अग लगन नाल चार मरीजां दी मौत होण दी खबर है, ते आ जिहड़ी फोटो तुसीं शायद नहीं देख सके, एक साइकल ते जयपुर दे विच अपने धर्मपत्नी नू बजुर्ग है चिट्टा दाड़ा है ਲਈ ਫਿਰ ਰਿਹਾ ਹੈ। ਜੈਪੁਰ ਨਹੀਂ ਇਹ ਜੌਨਪੁਰ ਦੀ ਘਟਨਾ ਹੈ, ਜੈਪੁਰ ਹੋ ਰਿਹਾ, ਜੌਨਪੁਰ ਹੋ ਰਿਹਾ, ਤੇ ਦੂਜੀ ਗੱਲ ਇਹ ਆ ਕਿ ਦੇਖੋ ਰੌਲਾ ਇਹ ਆ, ਮੈਂ ਦੇਖੀ ਫੋਟੋ, ਮੈਂ ਸਵੇਰੇ ਉੱਠੇ ਤੜਕੇ ਉਹ। ਅੱਛਾ ਜੌਨਪੁਰ ਆ, ਮੈਂ ਸ਼ਾ ਜੈਪੁਰ ਪੜ ਚ ਮੈਨੂੰ ਕਾਲੀ ਕਾਲੀ ਹੋ ਸੀ। ਜੌਨਪੁਰ ਹੋ ਰਿਹਾ, ਜੈਪੁਰ ਜੌਨਪੁਰ ਹੋ ਰਿਹਾ, ਤਾਂ ਉਹਦੇ ਚ ਕੀ ਆ ਕਿ ਦੇਖੋ ਸਾਡੇ ਵੀ ਤੇ ਪੰਜਾਬ ਦੇ ਵਿੱਚ ਪਹਿਲਾਂ ਬੰਦਿਆਂ ਨੇ ਸੰਸਕਾਰ ਨਹੀਂ ਕਰਨ ਦਿੱਤੇ, ਬਿਲਕੁਲ ਬਿਲਕੁਲ, ਤੇ ਛੇਤਰ ਮਾਰਨੇ ਚਾਹੀਦੇ ਆ, ਸੰਸਕਾਰ ਤੋਂ ਕੌਣ ਰੋਕ ਸਕਦਾ। ਜਿਹੜਾ ਕਰੋਨਾ ਕੈਨੇਡਾ ਦਾ ਵੀ ਪ੍ਰੋਟੋਕਾਲ ਉਹੀ ਹੁੰਦਾ, ਯੂਕੇ ਦਾ ਵੀ ਉਹੀ ਹੁੰਦਾ, ਇੰਡੀਆ ਦਾ ਵੀ ਉਹ ਹੈ। ਇਹ ਜੋ ਸੰਸਕਾਰ ਦੀ ਹੈ ਰਸਮ, ਉਹਨੂੰ ਲੈ ਕੇ, ਦਵਾਈਆਂ ਨੂੰ ਲੈ ਕੇ, ਇਹ ਇਹਦਾ ਵਰਲਡ ਵਾਈਡ ਇੱਕੋ ਹੀ ਹੁੰਦਾ ਪ੍ਰੋਟੋਕਾਲ, ਵੱਖਰਾ ਨਹੀਂ ਹੈ ਜਿੰਨੀ ਕੁ ਮੈਨੂੰ ਜਾਣਕਾਰੀ ਹੈ। ਤਾਂ ਜੁੱਤੀਆਂ ਮਾਰਨੀਆਂ ਚਾਹੀਦੀਆਂ ਉਸ ਪਿੰਡ ਵਾਲਿਆਂ ਨੂੰ ਜਿਨ੍ਹਾਂ ਨੇ ਸੰਸਕਾਰ ਰੋਕ ਕੇ ਪਰਚਾ ਕਰਨਾ ਚਾਹੀਦਾ ਉਹਨਾਂ ਤੇ। ਇਹਦੇ ਵਿੱਚ ਜਾਗਰਤੀ ਪੈਦਾ ਕਰਨ ਦੇ ਵਿੱਚ ਮੀਡੀਆ ਸਾਡਾ ਭੂਮਿਕਾ ਲੈਣਾ ਪੂਰੀ ਨਿਭਾ ਰਿਹਾ, ਅਖਬਾਰਾਂ, ਰੇਡੀਓ, ਟੈਲੀਵਿਜ਼ਨ, ਭਈ ਇਹਦੇ ਵਿੱਚ ਕੋਈ ਕਰੋਨਾ ਨਹੀਂ। ਮੀਡੀਆ ਚਲੋ ਮੀਡੀਆ ਨੂੰ ਤਾਂ ਆਪਾਂ ਜਿੰਨਾ ਮਰਜ਼ੀ ਕਰ ਲਈਏ ਤਾਂ ਠੀਕ ਆ, ਪਰ ਗੱਲ ਇਹ ਆ ਕਿ ਜਦੋਂ ਬਾਡੀ ਜੇ ਮੰਨ ਲਓ ਫਰਜ਼ ਕਰੋ, ਹੁਣ ਮੈਨੂੰ ਪਤਾ ਨਹੀਂ ਹੈ, ਜੇ ਮੰਨ ਲਓ ਕੋਵਿਡ ਸੈਂਟਰ ਦੇ ਵਿੱਚ ਜਾਂ ਹਸਪਤਾਲ ਦੇ ਵਿੱਚ ਮੌਤ ਹੋਈ ਆ, ਤਾਂ ਬਾਡੀ ਨੂੰ ਲੈ ਕੇ ਸਟਾਫ ਜਾਂਦਾ? ਬਿਲਕੁਲ, ਤਾਂ ਉੱਥੇ ਤਾਂ ਫਿਰ ਸਭ ਤੋਂ ਪਹਿਲਾਂ ਤਾਂ ਕਹਿ ਲਓ ਕਿ ਮੁੱਢਲੇ ਤੌਰ ਤੇ ਉਹ ਗੁਨਾਹਗਾਰ ਨੇ। ਜੇ ਮੰਨ ਲਓ ਹਸਪੀਟਲ 'ਚ ਮੌਤ ਹੁੰਦੀ ਹੈ, ਅੱਜ ਇੱਕ ਹੋਰ ਮੈਨੂੰ ਲੱਗਦਾ ਕੁਇੰਟ ਦੀ ਉਹ ਬੀਬੀ ਨੇ ਖਿੱਚੀ ਆ ਫੋਟੋ, ਉੱਥੇ ਲਾਸ਼ ਅੱਧੀ ਲਮਕਦੀ ਪਈ ਹੈ, ਥੱਲੇ ਸਟ੍ਰੈਚਰ ਤੇ ਕੋਈ ਕੱਪੜਾ ਤੱਕ ਨਹੀਂ ਪਾਇਆ ਹਸਪਤਾਲ ਦੇ ਅੰਦਰ। ਸੋ ਸਭ ਤੋਂ ਪਹਿਲਾਂ ਤਾਂ ਇਹਨਾਂ ਬੰਦਿਆਂ ਨੂੰ ਪੁੱਛਣਾ ਚਾਹੀਦਾ ਨਾ ਕਿ ਇੱਕ ਐਂਬੂਲੈਂਸ 'ਚ 22 ਲਾਸ਼ਾਂ ਲੱਦ ਲੈਂਦੇ ਹੋ ਤੁਸੀਂ, ਠੀਕ ਆ, ਸਿਹਤ ਇੱਥੇ ਤਾਂ ਮੀਡੀਆ ਦਾ ਕੋਈ ਰੋਲ ਨਹੀਂ ਹੈ ਨਾ। ਫਿਰ ਤੁਸੀਂ ਖਟਾਰਾ ਜਿੱਦਾਂ ਦਾ ਕਚਰਾ ਢੋਣ ਵਾਲਾ ਹੁੰਦਾ ਤੁਹਾਡਾ ਵਾਹਨ, ਉਹਦੇ 'ਚ ਤੁਸੀਂ ਲਾਸ਼ਾਂ ਇਹ ਤੁਰਨ ਲੈਂਦੇ ਤੂੜੀ ਵਾਂਗੂ, ਜਦੋਂ ਮੋੜਾ ਕੱਟਦੇ ਹੋ ਲਾਸ਼ ਤੁਹਾਡੀ ਫਾਹ ਕਰਕੇ ਰੋਡ ਤੇ ਡਿੱਗ ਪੈਂਦੀ ਆ। ਗੱਲ ਤਾਂ ਇਹ ਆ ਕਿ ਸਾਰਿਆਂ ਦਾ ਹੀ ਬੜਾ ਗਰਕਿਆ ਹੋਇਆ ਕਿ ਜੇ ਮੰਨ ਲਓ ਇਹਨਾਂ ਨੇ ਕੁਤਾਹੀ ਕਰ ਦਿੱਤੀ ਹਸਪਤਾਲ ਵਾਲਿਆਂ, ਤਾਂ ਪਿੰਡ ਵਾਲੇ ਕਹਿੰਦੇ ਕਿ ਠੀਕ ਹੈ ਅਸੀਂ ਨਹੀਂ ਜਾਂਦੇ ਲਾਗੇ, ਭਾਈ ਤੁਸੀਂ ਆਪਣਾ ਕਰਨਾ, ਦੋ ਚਾਰ ਬੰਦੇ ਸੱਦ ਲਓ, ਠੀਕ ਹੈ ਨਾ, ਦੋ ਚਾਰ ਬੰਦੇ ਤਾਂ ਕੋਈ ਇਨਸਾਨੀਅਤ ਵਾਲੇ ਮਿਲ ਹੀ ਜਾਂਦੇ ਆਸੇ ਪਾਸੇ ਰਿਸ਼ਤੇਦਾਰੀ 'ਚ। ਗੱਲ ਇਹੋ ਆ
कि जे मान लो हस्पताल च कोई इस तरह की मौत होंगी है तो डेड बॉडी पहुंचानी स्टाफ का भी काम है ना। बहुत दुखदाई खबर ने, बड़ी सैड खबर ने। शुरुआत हुण जिथों मर्जी लै लो कोरोना दे टीके दी आजूगी जां किसे राष्ट्रपति दा बयान आजूगा, कोई प्रधानमंत्री दा बयान आजूगा, मतलब शुरुआत तां इत्थे हो रही है। महाराष्ट्र दी गल है जिहड़ी, महाराष्ट्र दे हस्पताल दी तुसीं गल कीती आ, अग लगी हस्पताल दे विच। हस्पताल कहिंदा नहीं जी सड़के नहीं मरे होणे, ओह जदों इक हस्पताल च दूजे हस्पताल च शिफ्ट कीते तां धुआं चढ़ गया होणा तां मर गए होणे, तुहाडा बेड़ा बह जे तुहाडा अग ते लगी है ना, अग क्यों लग रही हस्पतालां च। बेसिक तां गल इह आ कि पहलां वी लगी, उहदे च मरीज सड़े आ, पहला गैस लीक कांड हो गया, तो किनियां थां ये जिहड़ियां अग्गां लगदियां उहदे वास्ते तां प्रशासनिक कोई जिम्मेवारी नहीं होंदी, बल्कि प्रबंधकी जिम्मेवारी होंदी है। प्रशासनिक जिम्मेवारी यह होंदी है कि तुसीं जाके चैक करो बकायदा कि अग बुझाऊ यंत्र काम करदे उहनां दी वायरिंग किस तरह की है, वो दूसरी है जिम्मेवारी। पर मुढ़ली जिम्मेवारी कि जिन्हां दा हस्पताल आ, बिल्कुल जिहड़े रेट लिस्ट लाउंदे आ कि बैड का 25,000 एक दिन का, समझदे हो कि गैस सिलेंडर इन्ने का, इन्हों का भी मुढ़ला फर्ज बनता ना। अगर क्यों लग रही है ये भी जांच पड़ताल बिठाई जानी चाहिए है, उसे मरने वाले सारे हो सकता, कोरोना वाले ना हो, आम बंदे भी वो भी तो बंदे ही ने। बिल्कुल बिल्कुल बिल्कुल, जान तो जान ही है जी, कोई भी हो, किसी भी देश हो, कई थान से हो। महाराष्ट्र के हॉस्पिटल च अग लगन कारण 4 मरीजों की मौत, तुसीं सुन चुके हो कि हॉस्पिटल वाले की कह रहे ने कि नहीं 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 अग लगन ना नहीं, वैसे धुएं दे नाल एक दो दूजी थान ते दरमियान लैके जांदे उहनां दी मौत हो गई। वट एक्सक्यूज मैन। सो वड्डे दावे दा बा जिहड़े जोगी दे यूपी की खुली पोल, उस तो पहलां अमन जी हुणे खबरां सुना के हटे ने कि यूरावरां दा 37,100 आम तो हसबैंड वाइफ गड्डी दे विच जा रहे हों तो उन्हां ते केस हो जाता कि तुसीं मास्क नहीं लाए, कल्ले बंदे नूं हुक्म है भाई अपनी कार दे विच बैठिया भी मास्क लाउणा, बाहर निकलदिया तुसीं मास्क लाउणा, चलो जरूरी है, पर जदों ये तनाड़ वड्डे वड्डे गैदरिंग करदे ने जिहदी कि भावें दबी आवाज़ दे विच की है निखेधी भी इन्हां इकट्ठ नहीं करना चाहिए सुखबीर बादल होना ने, जोरावरां दा 37,100 तो लोगों नूं तो फिर मतलब बहाना मिलता ही है ना गल्लां करन दा वी तुसीं जो रैलियां करदे हो जां इहो जी गैदरिंग करदे हो तुहाडे ते कोरोना लागू नहीं हुंदा। नहीं नहीं हुंदा जी, सारा कुछ इहते विआह भी करी जांदे ने साडे इत्थे, विआह साडे तां विआह भी गुनाह हो गए आ। देखो विआह रख्या हुंदा उहदे वास्ते खर्च कीता हुंदा, विआह नूं किवें अगे खिसका लईए, छली पूनी ते दाते लगी हुंदी। तुसीं हुण काके दा विआह कीता चावला साहब, तुहानूं असीं कहिंदे कि नहीं फरवरी थां ते अगली फरवरी च करियो जी जी, यकदम ਤੁਹਾਡਾ ਤਾਂ ਡੁੱਬ ਗਿਆ ਹੀ ਨਾ ਪੈਸਾ, ਪੈਲਸ ਨੂੰ ਕਿੰਨਾ ਦਿੱਤਾ ਹੋਊਗਾ, ਕਿੰਨੀ ਬੁਕਿੰਗ ਹੋਈ ਹੋਏਗੀ। ਸੋ ਇਹ ਕਹਿੰਦੇ ਕਿ ਨਹੀਂ ਜੀ ਅਗਲੇ ਨੇ ਅਰੇਂਜਮੈਂਟ ਕੀਤਾ 300 ਬੰਦੇ ਦਾ ਜਦ ਤੁਸੀਂ ਖੋਲਤਾ, ਹੁਣ ਤੁਸੀਂ ਕਹਿੰਦੇ ਕਿ 20 ਤੋਂ ਵੱਧ ਨਹੀਂ, ਸਾਂਝੇ ਪਰਿਵਾਰਾਂ ਦੇ 40-40 ਆਪਦੇ ਜੀ ਬਣ ਜਾਂਦੇ। ਬਿਲਕੁਲ ਬਿਲਕੁਲ, ਹੁਣ ਜਿੰਮੀ ਸ਼ੇਰਗਿੱਲ ਵਿਚਾਰੇ ਨੂੰ ਚੱਕ ਕੇ ਰਗੜਤਾ ਇਹਨਾਂ ਨੇ, ਸ਼ੂਟ ਕਰੀ ਜਾਂਦਾ ਸੀਗਾ। ਦੇਖੋ ਇਹ ਫਿਲਮ ਦੀ ਸ਼ੂਟਿੰਗ ਹੋ ਰਹੀ, ਉਹਨਾਂ ਨੇ ਪਰਮਿਸ਼ਨ ਲਈ ਹੋਈ ਹੈ ਬਕਾਇਦਾ, ਮੀਡੀਆ ਵਾਲੇ ਨੂੰ ਇੰਟਰਵਿਊ ਨਹੀਂ ਦਿੱਤੀ ਉਹਨੇ, ਮੀਡੀਆ ਵਾਲੇ ਨੂੰ ਇੰਟਰਵਿਊ ਨਹੀਂ ਦਿੱਤੀ ਉਹਨੇ, ਚੱਕ ਕੇ ਵੀਡੀਓ ਪਾਤੀ ਕਿ ਜੀ ਉੱਥੇ ਪਾਲਣ ਨਹੀਂ ਹੋ ਰਿਹਾ, ਲੋਕਾਂ ਨੇ ਗਾਲਾਂ ਕੱਢੀਆਂ। ਉਹਨਾਂ ਕਿਹਾ ਸਾਰਿਆਂ ਨੇ ਮਾਸਕ ਪਾਇਆ, ਹੋਰ ਪਾਲਣ ਕਿਵੇਂ ਕਰਨ ਭਾਈ, ਪਾਲਣ ਜਾ ਕੇ ਸੁਖਬੀਰ ਬਾਦਲ ਹੋਰਾਂ ਤੋਂ ਕਰਾ ਲਾ, ਪਾਲਣ ਜਾ ਕੇ ਮਨਪ੍ਰੀਤ ਬਾਦਲ ਦੇ ਮੁੰਡੇ ਤੋਂ ਕਰਾ ਲਾ, ਪਾਲਣ ਜਾ ਕੇ ਬਲਵਿੰਦਰ ਸਿੰਘ ਧਾਲੀਵਾਲ ਤੋਂ ਕਰਾ ਲਾ, ਪਾਲਣ ਜਾ ਕੇ ਸੁਖਜਿੰਦਰ ਰੰਧਾਵੇ ਤੋਂ ਕਰਾ ਲਾ, ਜਿਹੜਾ ਵਾਗੇ ਪੁਰਾਣੇ ਮੇਰੇ ਖਿਆਲ ਦੇ ਨਾਲ 23 ਤਰੀਕ ਨੂੰ ਉਦਘਾਟਨ ਕਰਕੇ ਗਿਆ, 100 ਬੰਦੇ 200 ਬੰਦੇ ਚ। ਬਿਲਕੁਲ ਸੋ ਗੱਲ ਇਹ ਆ, ਉਹ ਵੀਡੀਓ ਡਿਲੀਟ ਕਰਤੀ ਤੇ ਆ ਫੇਰ ਪਰਚਾ ਕਰਤਾ ਉਹਦੇ ਜਿੰਮੀ ਤੇ, ਉਹ ਬੰਬੇ ਚਲ ਗਿਆ, ਨਹੀਂ ਤੁਹਾਨੂੰ ਫੜ ਲੈਣਾ ਸੀ ਅੱਜ ਸਿਰਫ ਤੇ ਸਿਰਫ ਪਬਲਿਸਿਟੀ ਵਾਸਤੇ। ਜਦਕਿ ਉੱਥੇ ਜਿਹੜੇ ਵਿਚਾਰੇ ਸਪੋਟ ਬੁਆਏ ਵਰਗੇ ਸੀਗੇ ਛੋਟੇ ਛੋਟੇ, ਉਹਨਾਂ ਤੇ ਪਰਚਾ ਕਰ ਦਿੱਤਾ ਇਹਨਾਂ ਨੇ। ਹੁਣ ਦੇਖੋ ਕਿੱਡਾ ਸਾਡੇ ਇੱਥੇ ਉਲਟ ਪ੍ਰਬੰਧ ਆ, ਸ਼ਾਮ ਨੂੰ ਆ 5 ਵਜੇ ਕਰਫਿਊ ਆ, ਇਸ ਟਾਈਮ ਅਸੀਂ ਖੇਡ ਰਹੇ ਹਾਂ ਹੁਣ ਗਰਾਊਂਡ ਦੇ ਵਿੱਚ, ਸਾਡੇ ਪਿੰਡ 'ਚ ਵੀ ਇੱਕ ਤਰ੍ਹਾਂ ਨਾਲ ਸੁੰਨਸਾਨ ਹੈ, ਦੁਕਾਨਾਂ ਬੰਦ ਕਰਾ ਗਏ ਆ 5 ਵਜੇ, ਹੋ ਸਕਦਾ ਸਾਨੂੰ ਵੀ ਆ ਕੇ ਖੇਡ ਤੋਂ ਰੋਕ ਦੇਣ। ਤੁਸੀਂ ਦੇਖੋ ਕਿੱਡੀ ਨੇਰਗਰਦੀ ਆ, ਅਸੀਂ ਇਹਨਾਂ ਗੱਲਾਂ ਨੂੰ ਹੀ ਲੈ ਕੇ ਸਵਾਲ ਕਰਦੇ ਹਾਂ, ਮਹਾਂਮਾਰੀ ਉਹ ਬਿਮਾਰੀ ਉਹ ਠੀਕ ਹੈ ਆਪਣੀ ਜਗ੍ਹਾ ਤੇ, 5 ਵਜੇ ਉਬਲੇ ਆਂਡੇ ਨਹੀਂ ਲਾ ਸਕਦਾ ਦੁਕਾਨਦਾਰ, ਤੇ 5 ਵਜੇ ਠੇਕਾ ਖੋਲ ਸਕਦਾ ਕਰੋੜਾਂ ਦਾ ਕਾਰੋਬਾਰੀ, ਸ਼ਰਾਬ ਵੇਚੀ ਜਾ ਰਿਹਾ ਪਰ ਉਹਦੇ ਸਾਹਮਣੇ ਆਂਡਿਆਂ ਦਾ ਠੇਲਾ ਨਹੀਂ ਲਾ ਸਕਦਾ, ਉਹਨੂੰ ਕਰੋਨਾ ਮਾਰਦਾ। 5 ਕਰੋੜੀ ਜਿਹੜਾ 10 ਕਰੋੜੀ ਹੈ ਉਹਨੂੰ ਕਰੋਨਾ ਜਿਹੜਾ ਉਹ ਪੰਗ ਵੱਟ ਭਰਾ ਬਣ ਕੇ ਉਹਨੂੰ ਫਾਇਦਾ ਦੇ ਰਿਹਾ। ਬਿਲਕੁਲ ਬਿਲਕੁਲ, ਅੰਨਾ ਪੀਵੇ ਕੁੱਤੀ ਚੱਟੇ ਇਹਨੂੰ ਕਹਿੰਦੇ ਆ ਨਾ, ਕੌਣ ਆਖੇ ਮਤਲਬ ਰਾਣੀ ਨੂੰ ਅੱਗਾ ਟੱਕ, ਦਿਸ ਇਜ਼ ਦਾ ਪੁਆਇੰਟ ਜਿਹੜਾ ਆਪਾਂ ਪਰਮਿਸ਼ਨ ਲੈ ਕੇ ਸ਼ੂਟ ਕਰ ਰਹੇ, ਤੁਸੀਂ ਉਹਦੇ ਤੇ ਪਰਚਾ ਕਰ ਰਹੇ ਹੋ ਜਦ ਕਿ ਤੁਹਾਨੂੰ ਸਾਰੇ ਟੈਕਸ ਦੇ ਰਿਹਾ। ਇੱਕ ਫਿਲਮ 300-400-500 ਬੰਦੇ ਨੂੰ ਰੁਜ਼ਗਾਰ ਹੀ ਨਹੀਂ ਦਿੰਦੀ, ਤੁਹਾਨੂੰ ਪਤਾ ਉਹ ਕਿੰਨਾ ਜ਼ਿਆਦਾ ਪੈਸਾ ਵੀ ਸਰਕੂਲੇਟ ਕਰਦੀ ਹੈ। ਇੱਕ ਫਿਲਮ ਇੰਡਸਟਰੀ ਦੀ ਫਿਲਮ 3-4-5 ਕਰੋੜ ਰੁਪਈਆ ਜਿਹੜਾ ਬਾਜ਼ਾਰ 'ਚ ਦਿੰਦੀ ਆ ਉਹ। ਬਿਲਕੁਲ ਜੀ, ਕਮਾਲ ਦੀ ਗੱਲ ਦੱਸੋ, ਇੱਕ ਤਾਂ ਫਿਲਮ ਬਣਾਉਣ ਲੱਗਿਆ, ਬਿਲਕੁਲ ਨੇਰ ਕਰਦੀ ਆ, ਇੱਕ ਤਾਂ ਫਿਲਮ ਬਣਾਉਣ ਲੱਗਿਆ ਉਹਨੇ ਰੁਜ਼ਗਾਰ ਦੇਣਾ,
ਦੂਜਾ ਉਹਨੇ ਰੁਜ਼ਗਾਰ ਦੇਣਾ ਜਦੋਂ ਉਹ ਫਿਲਮ ਡਿਸਟ੍ਰੀਬਿਊਟ ਹੋਣੀ ਆ ਗਾਂ ਦੀ ਗਾਂ ਜਾ ਕੇ ਤੇ ਜਿੱਥੇ ਸਿਨੇਮਾ ਹਾਲਾਂ 'ਚ ਲੱਗਣੀ ਉੱਥੇ ਕਿੰਨੇ ਕੰਮ ਕਰਨ ਵਾਲੇ ਨੇ ਹਾਂਜੀ ਰਾਜਸਥਾਨ ਚੱਲ ਸਾਡੇ ਪਿੱਛੇ ਜਾ ਕੇ ਪੰਜਾਬ ਦਿਖਾ ਦਿਓ ਦੋਸਤੋ ਤੁਹਾਡੀ ਕਾਲ ਮੇਰੇ ਕਾਲਰ ਦੀ ਆ ਰਹੀ ਸੀਗੀ ਅਤੇ ਮੈਂ ਵੈਸੇ ਲੈਣ ਲੱਗਾ ਸੀ ਕਾਲ ਅਤੇ ਇੱਧਰ ਮੇਰੇ ਕੋਲ ਦੂਜੀ ਉਂਗਲ ਲੱਗ ਗਈ ਉੱਥੇ ਦੂਜੀ ਥਾਂ 'ਤੇ ਲੱਗੀ ਗਈ ਅਤੇ ਕੱਟੀ ਗਈ ਹੈ ਸੋ ਮੈਂ ਖਿਮਾ ਦਾ ਜਾ ਚੱਕਾ ਦੁਬਾਰਾ ਵੀਰ ਕਾਲ ਕਰ ਸਕਦਾ ਹੈ ਚਲੋ ਇਸੇ ਬਹਾਨੇ ਦੇ ਨਾਲ ਮੈਂ ਇੱਕ ਕਾਲ ਦਾ ਇੱਟ ਬਿਟ ਕਰਦੇ ਹਾਂ ਥੋੜ੍ਹੀ ਜਿਹੀ ਜਿਵੇਂ ਕਿਹਾ ਸੀ ਕਿ ਛੋਟੀ ਜਿਹੀ ਬ੍ਰੇਕ ਜ਼ਰੂਰ ਲੈਣੀ ਹੈ ਸੋ ਰੰਗਲਾ ਪੰਜਾਬ ਤੁਸੀਂ ਇਸ ਵਕਤ ਸੁਣਦੇ ਦੇਖਦੇ ਜਾ ਰਹੇ ਹੋ ਐੱਮ ਆਰ ਐੱਸ ਬੈਡ ਬਾਥ ਐਂਡ ਡਿਕੋਰ ਵੱਲੋਂ ਇੱਕ ਬੜਾ ਪਿਆਰਾ ਕੱਲ੍ਹ ਨੂੰ ਕਿਉਂਕਿ ਥਰਸਡੇ ਹੈ ਫਰਾਈਡੇ ਵਾਲੇ ਦਿਨ ਅਸੀਂ ਇੱਕ ਬਹੁਤ ਲੱਕੀ ਡਰਾ ਕਰਨਾ ਕੱਲ੍ਹ ਸਾਡੀ 24 ਸਾਲ ਪੂਰੇ ਹੋ ਜਾਣੇ ਨੇ ਰੰਗਲਾ ਪੰਜਾਬ ਟੈਲੀਵਿਜ਼ਨ ਰੇਡੀਓ ਨੂੰ ਸ਼ੁਰੂ ਹੋਇਆ ਟੈਲੀਵਿਜ਼ਨ ਅਸੀਂ ਕਰਦੇ ਰਹੇ ਹਾਂ ਬੈਲ 'ਤੇ 2-2 ਘੰਟੇ ਵੀ ਕਰਦੇ ਰਹੇ ਹਾਂ ਔਰ ਏਸ਼ੀਅਨ ਵਿਜ਼ਨ ਜਿਹੜਾ ਸੀ ਉਹ ਤੁਸੀਂ ਵਿਜ਼ਨ ਟੀ ਵੀ 'ਤੇ ਵੀ ਦੇਖਿਆ ਲੰਬੇ ਸਮੇਂ ਤੋਂ ਇਹ ਪ੍ਰੋਗਰਾਮ ਚੱਲਦਾ ਆ ਰਿਹਾ 24 ਸਾਲ ਦਾ ਸਫ਼ਰ ਅਸੀਂ ਤੈਅ ਕਰਨ ਜਾ ਰਹੇ ਹਾਂ ਉਹਨਾਂ ਵੱਲੋਂ ਵੀ ਕਾਫੀ ਇਨਾਮਾਤ ਭੇਜੇ ਨੇ ਇੱਕ ਸਾਡੇ ਦਿਓਲ ਫੈਮਿਲੀ ਆ ਉਹਨਾਂ ਨੇ ਤਾਂ ਦਿਲ ਹੀ ਜਿੱਤ ਲਿਆ ਉਹਨਾਂ ਨੇ $200 ਦੇ ਗਿਫਟ ਭੇਜੇ ਨੇ ਤੁਹਾਡੇ ਵਾਸਤੇ ਉਹ ਕਹਿੰਦੇ ਚਾਹੇ 200 ਇੱਕ ਨੂੰ ਦੇ ਦਿਓ ਅਤੇ ਚਾਹੇ ਵੰਡ ਕੇ ਦੇ ਦਿਓ ਅਤੇ ਅਸੀਂ ਧਾਰਮਿਕ ਰੇਡੀਓ ਲੈ ਆਉਣੇ ਨੇ ਕਿੰਨੇ ਹੀ ਆ ਜਾਣੇ ਸਾਰੇ ਪਰਿਵਾਰਾਂ ਨੂੰ ਆਪਾਂ ਵੰਡੀ ਚੱਲਾਂਗੇ ਸੋ ਕੱਲ੍ਹ ਅਤੇ ਪਰਸੋਂ 2 ਦਿਨ ਰੰਗਲਾ ਪੰਜਾਬ ਦੀ ਰਾਤ ਵਾਲੇ ਸ਼ੋਅ ਦੇ ਵਿੱਚ ਬਹੁਤ ਸਾਰੇ ਗਿਫਟ ਨਿਕਲ ਰਹੇ ਨੇ ਜ਼ਰੂਰ ਸੁਣਨਾ ਅਤੇ ਦੇਖਣਾ ਐੱਮ ਆਰ ਐੱਸ ਬੈਡ ਬਾਥ ਐਂਡ ਡਿਕੋਰ 4-piece ਬੈੱਡ ਸ਼ੀਟ ਲੈਂਦੇ ਹੋ ਬਾਏ 2 ਗੈਟ 1 ਫਰੀ ਅਤੇ ਕੰਫਰਟ ਸੈੱਟ ਉਹਨਾਂ ਕੋਲ 3-piece ਲੈਂਦੇ ਹੋ ਬਾਏ 2 ਗੈਟ 1 ਫਰੀ ਐੱਮ ਆਰ ਐੱਸ ਬੈੱਡ ਬਾਥ ਐਂਡ ਡਿਕੋਰ ਅਤੇ ਧੁਰਕੀ ਬਾਣੀ ਰੇਡੀਓ ਸਾਡੇ ਗੁਰੂਆਂ ਦੀ ਬਾਣੀ ਵਾਲਾ ਗੁਰਬਾਣੀ ਜਿਹੜੀ ਉਚਾਰਨ ਕੀਤੀ ਹੈ ਬਾਬਿਆਂ ਨੇ ਉਹ ਬਾਣੀ ਵਾਲਾ ਰੇਡੀਓ ਲੈਣਾ ਹੈ ਤਾਂ ਤੁਸੀਂ ਲੈ ਸਕਦੇ ਹੋ ਜੀ 4 ਖਰੀਦੋਗੇ 1 ਬਿਲਕੁਲ ਫਰੀ ਹੈ ਔਰ ਮਦਰ ਇੰਡੀਆ ਹੇਅਰ ਸ਼ੈਂਪੂ ਜਿਹੜਾ ਹੈ 7 ਮਿੰਟਾਂ 'ਚ ਡਾਈ ਕਰਨ ਵਾਲਾ ਉਹ ਵੀ ਲੈ ਸਕਦੇ 25 ਚੈਰੀ ਕਿਸ ਟਾਈ ਬੈਡ ਕੁਈਨ 647-7-46-44 ਸਵੇਰ ਦੇ 9 ਵਜੇ ਤੋਂ ਲੈ ਕੇ ਰਾਤ ਦੇ 9 ਸੀਮਾਵਾਂ ਨੇ ਉਹਨਾਂ ਦੇ ਕੋਲ ਸ਼ਿਫਟ ਜਿਹੜੀ ਮਰਜ਼ੀ ਕਰ ਲਓ 2 ਲਾ ਲਓ 1 ਲਾ ਲਓ 2.5 ਲਾ ਲਓ 1.5 ਲਾ ਲਓ ਤੁਹਾਡੀ ਮਰਜ਼ੀ ਜਿੰਨਾ ਗੁੜ ਪਾਲੋਗੇ ਉਨਾ ਮਿੱਠਾ ਉਹਨਾਂ ਦਾ ਪੈਗਾਮ 905-629-2405 ਅਤੇ ਸਿਰਫ ਤੁਹਾਡਾ $450 ਜੋ ਇਨਸ਼ੋਰੈਂਸ ਅਤੇ ਪਲੇਟ ਦਾ ਉਹਨਾਂ ਨੇ ਕੱਟਣਾ ਹੈ ਘਰ ਦੀ ਕਾਰ ਦੀ ਵਪਾਰ ਦੀ ਜਾਂ ਕਿਸੇ ਵੀ ਪ੍ਰਕਾਰ ਦੀ ਲਾਈਫ ਕ੍ਰਿਟੀਕਲ ਡਿਸਬਿਲਟੀ ਸੁਪਰਵੀਜ਼ਾ ਟ੍ਰੈਵਲ ਇਨਸ਼ੋਰੈਂਸ ਲਈ ਚੇਤੇ ਰੱਖਣਾ ਹੈ ਐਕਸਲ ਇਨਸ਼ੋਰੈਂਸ ਬ੍ਰੋਕਰ ਦੇ ਸਰਦਾਰ ਸਰਬਜੀਤ ਸਿੰਘ ਜੀ ਸੈਣੀ 647-9-98-74-14 ਲਓ ਜੀ ਕਾਲ ਲੈ ਲੈਂਦੇ ਹਾਂ ਵੈਲਕਮ ਜੀ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਦਿਲਬਾਗ ਜੀ ਤੇ ਮਿੰਟੂ ਜੀ ਸਤਿ ਸ਼੍ਰੀ ਅਕਾਲ ਜੀ ਵੀਰੇ ਸਤਿ ਸ਼੍ਰੀ ਅਕਾਲ ਬਾਈ ਜੀ ਤੁਸੀਂ ਐਕਸਪਲੇਨ ਹੋਰ ਟਾਈਪ ਨਾਲ ਨਾ ਕਰਿਓ ਵੀ ਵੱਡੇ ਆਹ ਕੁਛ ਕਰਦੇ ਆ ਉੱਥੇ ਉਹਨਾਂ ਲਈ ਲੋਕਡਾਊਨ ਹੈ ਨਹੀਂ ਫਲਾਣੇ ਲਈ ਹੈ ਨਹੀਂ ਪਰ ਜੋ ਸਿਚੁਏਸ਼ਨ ਆਉਂਦੀ ਆ ਬਾਈ ਜੀ ਉਹਦੇ ਨਾਲ ਕੋਆਪਰੇਟ ਕਰੋ ਚਾਵਲਾ ਜੀ ਤੁਹਾਨੂੰ ਵੀ ਪਤਾ ਹੋਣਾ ਕਈ ਵਾਰੀ ਮੇਰੇ ਪਿੱਛੇ ਜੇ ਕਜ਼ਨ ਦੀ ਇੱਕ ਦੀ ਡੈਥ ਹੋ ਗਈ ਸੀਗੀ ਸਾਨੂੰ ਫਾਈਨਲ ਰਿਸਪੈਕਟ ਦੀ ਖਾਤਰ ਵੀ ਬਾਈ ਜੀ ਕੰਪਰੋਮਾਈਜ਼ ਕਰਨਾ ਪਿਆ ਵੀ ਘੱਟ ਬੰਦੇ ਜਾਈਏ ਵਿਆਹ ਕਿੱਡੀ ਕੁ ਵੱਡੀ ਚੀਜ਼ ਆ ਮਿੰਟੂ ਜੀ ਜੇ ਬਚਦੀ ਆ ਜਾਨ ਤਾਂ ਬਚਾ ਲਓ ਪਰ ਐਕਸਪਲੇਨ ਨਾ ਕਰਿਓ ਉਸ ਚੀਜ਼ ਕਰਕੇ ਵੀ ਵੱਡੇ ਆਹ ਕੁਛ ਕਰਦੇ ਆ ਵੱਡੇ ਘਰਾਣੇ ਆਹ ਕਰਦੇ ਆ ਲੀਡਰ ਆਹ ਕਰਦੇ ਬਸ ਅਸੀਂ ਤਾਂ ਦੇਖੋ ਅਸੀਂ ਤਾਂ ਕੀ ਕਹਿਣਾ ਵਾ ਤੁਸੀਂ ਆਪਣੀ ਗੱਲ ਕਹਿਣੀ ਅਸੀਂ ਆਪਣੀ ਗੱਲ ਕਹਿਣੀ ਪਰ ਅਸੀਂ ਤੁਹਾਡੇ ਤੇ ਗੱਲ ਨੀ ਠੋਕ ਰਿਹਾ ਕਿ ਤੁਸੀਂ ਆਪਣੇ ਇਸ ਤਰੀਕੇ ਨਾਲ ਐਕਸਪਲੇਨ ਕਰੋ ਸੋ ਕਿਰਪਾ ਕਰਕੇ ਸਾਨੂੰ ਆਪਣੇ ਪੁਆਇੰਟ ਆਫ ਵਿਊ ਨਾਲ ਸੋਚਣ ਦੀ ਆਜ਼ਾਦੀ ਹੈ ਸੋ ਅਸੀਂ ਗੱਲ ਕਰ ਰਹੇ ਹਾਂ ਕਿ ਠੀਕ ਹੈ ਪ੍ਰੋਟੋਕਾਲ ਹੈ ਪ੍ਰੋਟੋਕਾਲ ਤੁਸੀਂ ਵੀ ਤਾਂ ਪਾਲਣ ਕਰੋ ਨਾ ਇੱਕ ਮਿੰਟ ਵੀਰ ਜੀ ਆਈਡੀਅਲ ਬਣੋ ਵੀਰ ਜੀ ਮੈਂ ਐਕਸਕਿਊਜ਼ ਨਹੀਂ ਲੈਂਦਾ ਮਿੰਟੂ ਜੀ ਕੀ ਨਾਮ ਵੀਰੇ ਤਲਵਿੰਦਰ ਸਿੰਘ ਦਿਲਬਾਗ ਜੀ ਮੈਂ ਤੁਹਾਡੇ ਭਾਵਨਾਵਾਂ ਦੀ ਕਦਰ ਕਰਦਾ ਆਪਾਂ ਇਸ ਕੰਟਰੀ 'ਚ ਰਹਿ ਰਹੇ ਹਾਂ ਇੱਥੇ ਪ੍ਰਧਾਨ ਮੰਤਰੀ ਵਾਸਤੇ ਵੀ ਲਾ ਉਹ ਹੈ ਮੁੱਖ ਮੰਤਰੀ ਵਾਸਤੇ ਵੀ ਇੱਕ ਮਿੰਟ ਲਿਸਨ ਟੂ ਮੀ ਮੇਰੇ ਵੀ ਪਲੀਜ਼ ਮੁੱਖ ਮੰਤਰੀ ਵਾਸਤੇ ਵੀ ਲਾ ਉਹ ਆ ਮੇਰੇ ਸਤਿਕਾਰਯੋਗ ਸਹੁਰਾ ਸਾਹਿਬ ਪੂਰੇ ਮੈਂ ਪਹਿਲਾਂ ਲੋਟਸ ਪਿਊਨ ਹੋਮ ਦੇ ਹੰਸੀ ਸਾਹਿਬ ਨੂੰ ਪੁੱਛਿਆ ਕੀ ਰੂਲ ਐਂਡ ਰੈਗੂਲੇਸ਼ਨ ਹੈ ਕਿੰਨੇ ਬੰਦੇ ਅਲਾਊਡ ਆ ਹਨਾ
वो कहिंदे इन्ने मैं पांच बंदे घट लैके गया आपां फॉलो कीता क्योंकि इत्थे साडे इक बहुत इहो जी घटना हो चुकी है कि असी जदों साडा 100-200 बंदा घर दा ही आ इत्थे मतलब फादर साहब की एड्डी वड्डी फैमिली है साडे फ्रेंड जिहड़े सी उहनां नूं मना कीता चार उहनां दी धीआं उहनां नूं मना इकट्ठ ते इत्थे 1000 दा हो जांदा हाँ जी पहलां भी हुंदे ने बट गल है कि साडे ते रूल एंड रेगुलेशन सारिआं ते इक्को जिहे अपलाई हुंदे ने हाँ जी उहदे बावजूद भी इत्थे अहीं रैलियां करदे आ परमिशन लैके डिस्टेंस बना के उत्थे की हुंदा कि जदों वड्डे करदे ने तां छोटे फिर सुणाउंदे ने भी यार तुसीं दसो कि इन्हां वास्ते ला हैगे ने तुसीं दसो ये जायज है कि गड्डी दे विच बैठा बंदा मास्क पावे हसबैंड वाइफ दे बैडरूम दे विच भी हसबैंड वाइफ ने ते कार दे विच भी हसबैंड वाइफ ने उत्थे दा ला जिहड़ा आ रिस्पैक्ट चलो करदे आ पर वड्डियां वास्ते कुछ होर आ छोटियां वास्ते कुछ होर आ ये गल ठीक है कि सानूं अपने वास्ते सोचना चाहीदा सानूं तुहाडे नाल मैं सहमत आ कि उहनां नूं उह करदे आ करन दिओ ਜਿਹੜਾ ਗਿਆਨਵੀਰ ਜੀ ਮੇਰੀ ਜੀ ਜਾਣੀ ਆ ਜੇ ਮੈਂ ਇਹ ਇਸ ਪ੍ਰੋਟੋਕਾਲ ਨੂੰ ਫਾਲੋ ਨਹੀਂ ਕਰੂੰਗਾ ਨਾ ਲੀਡਰ ਦਾ ਕੁਝ ਜਾਣਾ ਨਾ ਕਿਸੇ ਹੋਰ ਦਾ ਬਿਲਕੁਲ ਮਿਹਰਬਾਨੀ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਪਰ ਸਾਡੇ ਇੱਥੇ ਲਾ ਜਿਹੜਾ ਸਾਰਿਆਂ ਤੇ ਲਾਗੂ ਹੁੰਦਾ ਕਰਕੇ ਵੇਖੇ ਹਾਂ ਕੋਈ ਗਲਤ ਕੰਮ ਅਗਲੇ ਖਿੱਚ ਲਿਆਉਂਦੇ ਨੇ ਕਦ ਲਈ ਦਿਸ ਇਜ਼ ਬਿਕਾਜ਼ ਆਫ ਸਟਰੋਂਗ ਮੀਡੀਆ ਜਾਗਦੀ ਜ਼ਮੀਰ ਵਾਲਾ ਮੀਡੀਆ ਇਹ ਨਹੀਂ ਕਿ ਇੱਥੇ ਮਰੀ ਜ਼ਮੀਰ ਵਾਲਾ ਮੀਡੀਆ ਨਹੀਂ ਹੈਗਾ ਇੱਥੇ ਪਾਈਆਂ ਹੋਈਆਂ ਨੇ ਪੱਟੀਆਂ ਪੱਟੇ ਵੱਡੇ ਵੱਡੇ ਡਿਪੈਂਡ ਕਰਦਾ ਕਿ ਢਿੱਡ ਕਿਹੋ ਜਿਹੇ ਨੇ ਉਹ ਡੱਬੂ ਕਿਹੋ ਜਿਹਾ ਕਿੱਡੀ ਵੱਡੀ ਉਹਨੂੰ ਪੱਟੀ ਪਾਉਣੀ ਹੈ ਜਾਂ ਪਟਾ ਪਾਉਣਾ ਹਾਂਜੀ ਵੱਖ ਵੱਖ ਲੈਂਗੁਏਜ ਦੀ ਸਾਡੀ ਲੈਂਗੁਏਜ ਵਾਲਿਆਂ ਨੇ ਵੀ ਪਾਈਆਂ ਨੇ ਦੇਖਦੀਆਂ ਨੇ ਸੁਣਦੀਆਂ ਨੇ ਵਿਚਾਰ ਕਰੋ ਤੁਸੀਂ ਹਾਂਜੀ ਆਜ਼ਾਦ ਸ਼ੇਰ ਘੱਟੀ ਹੁੰਦੇ ਨੇ ਮਾਰਕੀਟ 'ਚ ਵੇਖਣ ਵਾਲੇ ਜੰਗਲ ਦੇ ਵਿੱਚ ਦੋ ਹੀ ਹੁੰਦੇ ਨੇ ਚਾਰ ਹੀ ਹੁੰਦੇ ਨੇ ਜ਼ਿਆਦਾ ਹੋ ਜਾਂਦੇ ਫਿਰ ਖਤਰਾ ਹੋ ਜਾਂਦਾ ਹਾਂਜੀ ਵੈਲਕਮ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਜੀ ਵੀਰੇ ਮੈਂ ਗੱਲ ਥੋੜੀ ਕਰਨੀ ਚਾਹੁੰਦਾ ਸੀ ਜੀ ਆਪਣੇ ਜਿਹੜੇ ਪ੍ਰਾਈਵੇਟ ਹਸਪੀਟਲ ਨੇ ਸਪੈਸ਼ਲੀ ਜਿਹੜੇ ਇੰਡੀਆ ਦੇ ਵਿੱਚ ਉਹਨਾਂ ਨੇ ਜਿਹੜੀ ਲੁੱਟ ਮਚਾਈ ਹੋਈ ਹੈ ਇਸ ਵੇਲੇ ਮੈਂ ਛੋਟੀ ਜਿਹੀ ਇੰਸੀਡੈਂਟ ਦਾ ਨਾਂ ਸ਼ੇਅਰ ਕਰਦਾ ਮੇਰੇ ਬ੍ਰਦਰ ਔਰ ਮੇਰੀ ਜਿਹੜੇ ਮੇਰੇ ਭਾਬੀ ਜੀ ਉਹਨਾਂ ਦੋਨਾਂ ਨੂੰ ਕੋਵਿਡ ਹੋ ਗਿਆ ਔਰ ਬਿਲਕੁਲ ਮਾਈਲਡ ਸਿਮਟਮ ਸੀਗੇ ਕੋਈ ਮਤਲਬ ਕੋਈ ਜ਼ਿਆਦਾ ਨਹੀਂ ਸੀ ਸਥਿਤੀ ਜਿਹੜੀ ਜ਼ਿਆਦਾ ਗੰਭੀਰ ਨਹੀਂ ਹੋਈ ਤੇ ਜਲੰਧਰ ਹਸਪੀਟਲ ਜੀ ਇੱਕ ਹੈਗਾ ਮੈਂ ਨਾਂ ਨਹੀਂ ਲੈਂਦਾ ਚਲੋ ਦਿਖਾਉਣ ਗਏ ਤੇ ਉਹ ਡਾਕਟਰ ਕਹਿੰਦਾ ਜੀ ਤੁਹਾਨੂੰ ਤਾਂ ਇਮੀਡੀਏਟਲੀ ਜਿਹੜਾ ਹੈਗਾ ਉਹ ਐਡਮਿਟ ਹੋਣਾ ਪੈਣਾ ਔਰ ਉਸ ਵੇਲੇ ਤੁਹਾਨੂੰ ਪਤਾ ਵੀ ਉਹ ਬੰਦੇ ਨੂੰ ਹੋਰ ਕੋਈ ਤਾਂ ਸੁੱਝਦਾ ਨਹੀਂ ਬੰਦਾ ਕਹਿੰਦਾ ਵੀ ਚਲੋ ਜੋ ਹੈ ਸੋ ਹੈ ਰਾਈਟ ਤੇ 5-6 ਦਿਨ ਉਹ ਦਾਖਲ ਰਹੇ ਨੇ ਹਸਪੀਟਲ ਦੇ ਅੰਦਰ ਉਹਨਾਂ ਦੋਨਾਂ ਨੂੰ ਇੱਕ ਕਮਰਾ ਨਹੀਂ ਦਿੱਤਾ ਗਿਆ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਵਿਡ ਪੋਜ਼ਿਟਿਵ ਹੈ ਦੋਨਾਂ ਨੂੰ ਤੁਹਾਨੂੰ ਵੱਖਰੇ ਰੂਮ ਲੈਣੇ ਪੈਣੇ ਆ ਔਰ ਕੋਈ ਆਕਸੀਜਨ ਨਹੀਂ ਕੁਛ ਏਦਾਂ ਦਾ ਮਤਲਬ ਜਦ ਸਿਮਟਮ ਹੀ ਮਾਈਲਡ ਸੀਗੇ ਔਰ ਤੁਸੀਂ ਬਿਲੀਵ ਨਹੀਂ ਕਰਨਾ ਚਾਲਾ ਸਾਹਿਬ 5,23,000 ਉਹਨਾਂ ਨੇ ਬਿੱਲ ਬਣਾਇਆ ਜੀ ਉਸ ਚੀਜ਼ ਦਾ ਤੁਸੀਂ ਮੇਰੇ ਮੂੰਹ ਦੀ ਗੱਲ ਲੈ ਲਈ ਉਹਨਾਂ ਨੂੰ ਤੇ ਉੱਥੇ ਮੈਂ ਕਹਿ ਲੱਗਾ ਸੀ ਉਹਦੇ ਚ ਉਹਨਾਂ ਨੂੰ 5-6 ਲੱਖ ਰੁਪਈਆ ਦਿਖਦਾ ਆ ਮੈਂ ਦੱਸ ਰਿਹਾ ਜੀ ਤੁਹਾਨੂੰ 5,23,000 ਰੁਪਈਆ ਔਰ ਕੋਈ ਸਰਕਾਰ ਵੱਲੋਂ ਕੁਛ ਨਹੀਂ ਹੈ ਕਿ ਤੁਸੀਂ ਇੰਨਾ ਪੈਸਾ ਨਹੀਂ ਚਾਰਜ ਕਰ ਸਕਦੇ ਤੁਸੀਂ ਆਹ ਨਹੀਂ ਕਰ ਸਕਦੇ 19,000 ਰੁਪਈਆ ਇੱਕ ਦਿਨ ਦਾ ਇੱਕ ਕਮਰੇ ਦਾ ਮੈਨੂੰ ਦੱਸੋ ਜੀ ਕਿਹੜਾ 5-star ਹੋਟਲ ਚਾਰਜ ਕਰਦਾ ਇੰਨੇ ਪੈਸੇ ਲੁੱਟ ਪਹੁੰਚਾਈ ਆ ਜੀ ਮਿੰਟੂ ਜੀ ਮਤਲਬ ਹਾਂਜੀ ਹਾਂਜੀ ਨਹੀਂ ਨਹੀਂ ਬਿਲਕੁਲ ਆਹ ਹੋਣੇ ਹੀ ਮੈਨੂੰ ਵੀ ਇੱਕ ਸੱਜਣ ਦਾ ਫੋਨ ਆਇਆ ਸੀਗਾ ਸ਼ਾਹਕੋਟ ਤੋਂ ਉਹਨਾਂ ਨੇ ਇਹ ਗੱਲ ਕਹੀ ਉਹ ਕਹਿੰਦੇ ਕਿ ਬਿਲਕੁਲ ਮਤਲਬ ਕਿ ਮਾਈਨਰ ਜਿਹਾ ਕੋਈ ਹੈਗਾ ਸੀਗਾ ਜਿਹਨੇ ਕਹਿੰਦੇ ਕਿ ਮਾਈਨਰ ਜਿਹਾ ਉਹਨਾਂ ਨੂੰ ਕੋਈ ਰੋਗ ਸੀਗਾ ਹੈਗਾ ਕੋਵਿਡ ਪੋਜ਼ਿਟਿਵ ਸੀ ਚਲੋ ਤੇ ਮਾਈ ਨੂੰ ਉੱਥੇ ਹੀ ਲੱਗਦੀ ਸੀ ਆਕਸੀਜਨ ਕਹਿੰਦੇ ਘਰੇ ਲਾਈ ਚਲੋ ਤੇ ਮੁੜ ਕੇ ਆਕਸੀਜਨ ਜਿੱਥੋਂ ਲੈਂਦੇ ਸੀ ਉਹ ਡੱਕਤੀ ਕਹਿੰਦੇ ਜੀ ਹੁਣ ਮਰੀਜ਼ ਨੂੰ ਕੋਵਿਡ ਸੈਂਟਰ ਲੈ ਕੇ ਆਓ ਕਾਹਦੇ ਕਰਕੇ ਇੱਕ ਪੈਸਾ ਬਣੇ ਜੇ ਘਰ ਬੈਠੇ ਆਕਸੀਜਨ ਹੋਲਡ ਕਰ ਸਕਦੇ ਅਸੀਂ ਚਾਵਲਾ ਸਾਹਿਬ ਸਾਡੇ ਕਾਲਰ ਸਾਡੇ ਲਿਸਨਰ ਮਾਨਯੋਗ ਕਈ ਵਾਰ ਗਲਤ ਵੇ ਨਾਲ ਕਹਿੰਦੇ ਆ ਕਿ ਸ਼ਾਇਦ ਅਸੀਂ ਪ੍ਰਮੋਟ ਕਰ ਰਹੇ ਹਾਂ ਜਾਂ ਅਸੀਂ ਕੁਝ ਹੋਰ ਮਾਈਲੇਜ ਲੈਣੀ ਹੈ ਇਹਦੇ ਵਿੱਚੋਂ ਐਸਾ ਨਹੀਂ ਹੈ ਦੇਖੋ ਸਿਸਟਮ ਹੀ ਇੱਥੇ ਇੰਨਾ ਜ਼ਿਆਦਾ ਗਲਿਆ ਗਿਆ ਕਿ ਤੁਸੀਂ ਦੇਖੋ ਅੱਜ WHO ਨੇ ਜਿਹੜਾ ਬਿਆਨ ਦਿੱਤਾ ਮੈਂ ਉਹਨੂੰ ਹੂ ਕੋਟ ਕਰਾਂ ਤਾਂ ਤੁਹਾਨੂੰ ਇਹ ਲੱਗੇਗਾ ਕਿ ਕੋਰੋਨਾ ਆ ਹੀ ਨਹੀਂ WHO ਵੀ ਮੰਨ ਰਿਹਾ ਕਿ ਨਹੀਂ ਭਾਈ ਉਹ ਕਹਿੰਦੇ ਇੰਡੀਅਨ ਲੋਕਾਂ ਨੂੰ ਤਾਂ ਹਸਪਤਾਲ ਜਾਣ ਦੀ ਲੋੜ ਹੀ ਨਹੀਂ ਬਹੁਤ ਕਿਤੇ ਜਾ ਕੇ ਰਸ਼ ਕਰ ਰਹੇ ਨੇ ਇਹ ਕੀ ਆ ਉਹਨਾਂ ਨੇ CNN ਨੂੰ ਈਮੇਲ ਕੀਤਾ ਬਕਾਇਦਾ ਲਿਖਤੀ ਕਿ ਇੰਡੀਅਨ ਲੋਕ ਹੜਬੜਾਹਟ ਦੇ ਵਿੱਚ ਆ ਕੇ ਹਸਪਤਾਲਾਂ 'ਚ ਰਸ਼ ਪਾ ਰਹੇ ਉਹਨਾਂ ਨੂੰ ਜ਼ਰੂਰਤ ਨਹੀਂ ਹੈ ਇਹਨੂੰ ਕੀ ਕਹੋਗੇ ਸਾਡੇ ਬਹੁਤੇ ਹੁਣ ਤੁਸੀਂ ਦੇਖੋ ਸਾਡੇ ਪਿੰਡਾਂ ਦੇ ਵਿੱਚ ਬੰਦੇ ਜਿਹੜੇ ਆ ਪਹਿਲੀ ਗੱਲ ਇਹਨਾਂ ਦੇ ਕਾਨੂੰਨ ਦੇਖੋ ਕਿਹੋ ਜਿਹੇ ਆ ਆਪਾਂ ਪਿੰਡਾਂ ਦੀਆਂ ਦੁਕਾਨਾਂ 5 ਵਜੇ ਬੰਦ ਕਰਾਤੀਆਂ ਸ਼ਹਿਰਾਂ ਦੇ 6 ਵਜੇ ਜਦ ਕੇ ਬੱਸੋ ਪਿੰਡਾਂ ਦੇ ਵਿੱਚ ਫਿਰ ਲਈ ਹੈ ਤੇ ਦੁਕਾਨ ਤੇ ਆਪਣੀ ਚੁੰਗਾ ਜਿਹੜੀਆਂ ਉਹ ਤੇ ਜਾਂਦੀਆਂ ਮਤਲਬ ਕਿ ਉਹ 2-4 ਚੱਲ ਗਈਆਂ 2-4 ਤੁਰ ਗਈਆਂ ਸ਼ਹਿਰਾਂ ਦੇ ਵਿੱਚ ਰਸ਼ ਹੁੰਦਾ ਉੱਥੇ 6 ਵਜੇ ਤੱਕ ਖੁੱਲੇ ਬਾਜ਼ਾਰ ਇੱਥੇ 5 ਵਜੇ ਤੱਕ ਆ ਹਸਪਤਾਲਾਂ ਦੇ ਵਿੱਚ ਇਹੀ ਆ ਕਿ ਆਪਾਂ ਜੇ ਦੇਖੀਏ ਤਾਂ ਜਿਹੜੇ ਸਾਡੇ ਇੱਥੇ ਘਰਾਂ 'ਚ ਮਰੀਜ਼ ਆ ਉਹ 98% ਰਿਕਵਰ ਹੋ ਰਹੇ ਆ ਇਹ ਡਾਟਾ ਪਿਛਲੀ ਹੁਣੇ ਪੰਜਾਬ ਸਰਕਾਰ ਨੇ ਜਾਰੀ ਕੀਤਾ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਇਸ ਲੁੱਟ ਤੋਂ ਬਚੋ ਠੀਕ ਹੈ ਜੇ ਕੋਈ ਸੀਰੀਅਸ ਹੁੰਦਾ
क्योंकि नमोनिया भी तो आप हस्पताल खड़ता ही फेफड़िया जो कोई ज्यादा इनफेक्शन होंगी है चले जाओ पर अदरवाइज आपदा कह दो कि हड़बड़ाहट च उधर ना भजो कुछ नहीं है इलाज कर लो उ करते दवाइया माड़िया मोटिया दिखी जाते हैं 18,000 का सिलेंडर देंगे ने पानी विकता सी हवा भी विकन लग गई पवन गुरु पानी पिता गुरु भी विकन लग पिया ते पिता ते धरती महत्व जिहड़ा उस वेखो संस्कार करन वास्ते धरती 3.5 हथ धरती तेरी बहुतियां जगीरां वाले धरती का टुकड़ा भी नहीं मिलता संस्कार करन वास्ते कोरोना कोविड ने मैं एक सलाह देना चाहुंदा पंजाब सरकार नूं कि जे ठेके खोले ने ते नाल ठेकियां नूं कहो स्ट्रिकली जिवें WHO ने CNN नूं कीती आ ना रिपोर्ट भी इदा इन्हां नूं एक दस्तावेज जारी करो नोटिफिकेशन जारी करो जिहड़े ने ठेकियां वाले कि भई आंडे मस्ट तुसीं उबाल के नाल रखो बोतल दे नाल अंडा दसां दा छिल लाओ पूरी रेहड़ी वाले घर भजाता जिन्हें जाके टब्बर पा लेना आंडे रखो तो चिट्टा कुक्कड़ भी ना रखो चिट्टा कुक्कड़ भी ना रखो मतलब जो व्यापारी ने ही दिने आइडिया मतलब कारोबारो चलते जा रहे ने वर्क फ्रॉम होम करी जान रात नूं शिफ्टां लवाई जान सब कुछ खुला उन्होंने ऑक्सीजन की सप्लाई भी खुली है सब कुछ खुला वा पर एक छोटा दुकानदार छोटा कारोबारी छोटा लोन से तुम देखो कहना बहुत सौखा है मैं ठीक है कहना कि प्रोटोकॉल फॉलो करो परहेज करो ठीक है क्रसम पूर्ति मैं भी थोड़ी हाँ चाह पा दिना फर्ज करो किसी ने आयल्स सेंटर खोलिया वा किसी भी मुंडे कुड़ी ने अपने किसी ने भी ले लो पंजाबी धी पुत्र ने खोलिया होगा उन्हें लोन किया बैंक तो लोन लिया तुम्हें पता ना लोन दिन कि मजबूरिया होंगे जब तक घर फ्री नहीं हों गी फ्री नहीं होंगी बंद ने जिन्होंने लैके शुरू किए कारोबार चाहे कोई आयल सेंटर आ चाहे कोई शैलर आ चाहे कोई होर निका मोटा कारोबार आसो कि साड़ी सरकार से बांह ही नहीं फड़ रही बांह ही नहीं फड़ रही तो और करोना जरा बांह छड नहीं रहा वह कहना मैं थोड़े ही रहना मैनू थोड़े लगा हो गया हूं मैं थोड़े ही रहूंगा यह मतलब है कि कोई पता ही नहीं है कि कदों तक यह सिलसिला चलेगा जी मेरे कॉलर ने आप कॉल ले लिए अपने को 7 मिनट ने वेलकम जी हेलो सत श्री अकाल मिंटू जी यह बड़े दुख की गल लाशा तुरिया फिर हॉस्पिटल च कोई प्रबंध नहीं कोई उथे सीवीएच कोई बिना गल तो किदा किदा यह लुट मचाई आ एक मैं कल ही सुन रही थी 2000 पहले लाशा इन्होंने 500 मूह देखने दिखावे फिर कोई गलत ही बंदा देता की हो रहा है ये सारा की इतने पंजाब का बेड़ा करके करी जाते सारे जिते भी जिन्हें भी लीडर हो जा लुट करोना की आड़ देखो कि लुटिया जा रहा गरीब मिडल क्लास देखो जी ये जो नवा वेरियंट है ना ये बहुत हम दूजे तो कह रहे जो विज्ञानी कह रहे कहते कि इना वेरियंट खतरनाक नहीं है स्प्रेड ज्यादा हो रहा है पर मारू इना नहीं है ये कह रहे हैं कि यह बहुत ज्यादा चलाक हो गया ये मतलब के RT-PCR च नहीं जो आता इदा करो CT स्कैन कराओ अच्छा मतलब के हम टेस्ट तो यह कहते हैं कि सानू पता नहीं लगता फेफड़े जो खा लेंदा तो उदो तुसी आउंदे जे असी की करिए तां तुसी इह करो कि वेले नाल एक टेस्ट करा लो पर तुसी जे नैगेटिव भी आने हो तो उत्थे खड़ो ना एक CT स्कैन करा लो सिटी स्कैन के भी ना हो तो पैसे कौन देगा सिटी स्कैन तो पता किन्ने ना होंगे मेरी वाइफ का मैं मेरे ख्याल असी पिछले हरी करवाया अज तो ला लो कि 10 महीने पिछे उदो ही मैं लगता कि 1,000 रुपए तो उत्ते लगा स्कैन का तो कराऊगा दिहाड़ीदार कितों कराऊगा हाँ जी दसो वो कहते कि टेस्ट जरा पुख्ता नहीं आता बड़ा चलाक हो गया कोरोना ये सिमटम नजर नहीं आते टेस्ट च भी नहीं आता तो CT स्कैन करा लो फेफड़िया के पता लग जूगा कि कोरोना बैठा कि नहीं बैठा जेडे वे दावे बाद जोगी दे यूपी की जी पोल खुल वैसे दावे तो बड़े बड़े कार्टून बना के भी किए गए सन परंतु क्विकली एक अद्धे मिनट के वाइंड अप करना की कहना चाहोगे हाँ जी देखो इन्होंने जो दावे किए थे कि इतने सब ठीक है जी सब चंगा है जी
वो एक चैनल ने चार पांच शहर जिहड़े इन्हां दे मेजर सिटी कह सकते हैं आपां उन्हां दे विच जा के विखाया हालत बहुत खस्ता शहरां दी मतलब के लोगों नूं सहूलतां जिहड़ियां बिल्कुल ना दे बराबर मिल रही लोग चीको पकार कर रहे कि साडी बांह फड़ो ते हुण ये कहिंदे ना जे कोई झूठी अफवाह फैलावे झूठ मारे ते उहदे उत्ते नैशनल सिक्योरिटी एक्ट ला के असीं परचा दर्ज करांगे ते मंग उठ रही है कि योगी ते भी परचा योगी आदित्यनाथ नूं करना चाहिए क्योंकि तुसीं भी झूठ बोल रहे हो जी बहुत बहुत शुक्रिया मिंटू जी थैंक यू शुक्रिया जी मेहरबानी थैंक यू तुसी सुन रहे हो चावला न्यूज नेटवर्क टोरंटो CNN टोरंटो